ਆਪਰੋਜ ਨਹੀਂ ਪੜਦੇ ਸਾਖਤ ਹਰ ਰਸ ਸਾਦ ਨਾ ਜਾਣਿਆ ਸਾਖਤ ਨੇ ਹਰੀ ਦੇ ਨਾਮ ਦੇ ਸਵਾਦ ਨੂੰ ਨਹੀਂ ਜਾਣਿਆ ਕਿਉਂ ਤਿੰ ਅੰਤਰ ਹਮੈ ਕੰਡਾ ਹੈ ਕੰਡਾ ਦੇ ਪੈਰ ਤੇ ਚੁਬ ਜਾਈ ਬੰਦੇ ਨੂੰ ਤੰਗ ਕਰਦਾ ਤੇ ਜੇ ਹਿਰਦੇ ਚ ਚੁਬਣਾ ਸ਼ੁਰੂ ਹੋ ਜੇ ਸੋਚੋ ਕਿੰਨੀ ਤਕਲੀਫ ਹੋਏਗੀ ਅਸੀਂ ਕੀ ਬਰ ਸੋਚਦੇ ਰੱਬ ਕੀ ਸਜ਼ਾ ਦਿੰਦਾ ਹੈ ਆ ਜਿਹੜੀ ਮੱਤ ਵੱਜ ਗਈ ਤੇ ਹਿਰਦੇ ਚ ਹਉਮੈ ਦਾ ਬੋਝ ਚੱਕੀ ਫਿਰਦੇ ਏਦੋਂ ਵੱਡੀ ਸਜ਼ਾ ਕਿਹੜੀ ਕਮਲੋ ਕਰੇ ਗਮਾਨ ਚੁੱਭੇ ਦਸੂੜਾ ਜਿਹੜਾ ਈਰਖਾ ਦਾ ਪਿਆਲਾ ਭਰ ਪਰ ਰੋਜ਼ ਪੀਣਾ ਹੈ ਜਿਹੜਾ ਹਉਮੈ ਚ ਗਰਕ ਹੋਇਆ ਪਿਆ ਹੈ ਹੰਕਾਰ ਚ ਖਚਤ ਹੋ ਗਿਆ ਹੈ ਕ੍ਰੋਧ ਨੇ ਖਾਦਮ ਕਰਤਾ ਅੰਦਰੋਂ ਹੋਰ ਸਜ਼ਾ ਕਿਹੜੀ ਆ ਬਲਾ ਹੁਣ ਪੱਤਾ ਟੁੱਟ ਕੇ ਟਾਣੀ ਨਾਲੋਂ ਤੇ ਨਾਲੀਆਂ ਤੇ ਗਲੀਆਂ ਚ ਜਾ ਪਏ ਉਹਨੂੰ ਪੁੱਛ ਹੋਰ ਤੈਨੂੰ ਸਜ਼ਾ ਕਹਿੰਦਾ ਏਦੋਂ ਵੱਡੀ ਸਜ਼ਾ ਕਿਹੜੀ ਹੈ ਹੋਰ ਸਜ਼ਾ ਉਹ ਪਿਆਰਿਆ ਸਿੱਖਾ ਗੁਰੂ ਨਾਲੋਂ ਟੁੱਟ ਜਾਣਾ ਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਜ਼ਾ ਹੈ ਗੁਰਬਾਣੀ ਤੋਂ ਸੱਚ ਤੋਂ ਦੂਰ ਹੋ ਜਾਣਾ ਇਹੀ ਸਭ ਤੋਂ ਵੱਡੀ ਤਕਲੀਫ ਹੈ ਹਰ ਬਿਸਰਤ ਤੇਰੇ ਗੁਣ ਗਲਿਆ ਹਰ ਬਿਸਰਤ ਸਦਾ ਖਵਾਰੀ ਤਾਂ ਕੋ ਧੋਖਾ ਕਾਹਾਂ ਵਿਆਪੈ ਜਾਂਕ ਓਟ ਇਤੋਂ ਵੱਡੀ ਸਜ਼ਾ ਕਿਹੜੀ ਆ ਕਰੈ ਗੁਮਾਨ ਚਬੈ ਤੇ ਸਸੂਲਾ ਗੁਮਾਨੀ ਹੋ ਗਏ ਸੂਲ ਚਬਦੀ ਹਿਰਦੇ ਚ ਤੇ ਦੂਜੀ ਸੂਲ ਤੇ ਆਪਾਂ ਕਹਿੰਦੇ ਫਲਾਨਿਆਂ ਤੂੰ ਥੋੜਾ ਜਿਹਾ ਸੂਈ ਲਿਆਈ ਲਿਆਈ ਕੱਢੀ ਮੜਾ ਦੇ ਵਿੱਚੋਂ ਮੇਰੇ ਸੂਈ ਕੰਡਾ ਚੁੱਬ ਗਿਆ ਇਹਨੂੰ ਕੌਣ ਕੱਢੂ ਗੁਰੂ ਤੋਂ ਬਿਨਾ ਇਹਨੂੰ ਕੱਢ ਵੀ ਨਹੀਂ ਸਕਦਾ ਕੋਈ ਮਹਾਰਾਜ ਨੇ ਆਖਿਆ ਗੁਰ ਬਿਨ ਘੂਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰੂ ਤੋਂ ਬਿਨਾ ਨਿਕਲ ਨਹੀਂ ਬਣੀ ਏ ਕਰੈ ਗੁਮਾਣਾ ਚਬੈ ਤਸਸੂਲਾ ਕੋ ਕਾਡਨ ਕੋ ਨਹੀਂ ਅਜੈ ਸੋਚੋ ਬਕੋ ਬਿੱਲ ਬਿੱਲ ਲਾਤੇ ਨਰਕੇ ਕੋਰ ਪਚਾਈ ਮਹਾਰਾਜ ਕਹਿੰਦੇ ਇਸ ਸੂਲ ਦੇ ਤੰਗ ਕੀਤੇ ਹੋਏ ਬੰਦੇ ਪ੍ਰਮਾਤਮਾ ਨਾਲੋਂ ਟੁੱਟ ਕੇ ਇਸੇ ਜੀਵਨ ਚ ਅੰਤਾਂ ਦਾ ਨਰਕ ਭੋਗ ਰਹੇ ਨੇ ਹੰਕਾਰ ਹੋ ਗਿਆ ਤੇ ਭਗਤ ਕਿੱਥੇ ਖਲੋਤਾ ਕਮਣ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੂਰਾ ਦੇ ਹਮ ਦੋਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦਿ ਬਾਬੇ ਕਬੀਰ ਜੀ ਦਾ ਇੱਕ ਸ਼ਬਦ ਉਹ ਕਹਿੰਦੇ ਸੁਰਗ ਬਾਸ ਨਾ ਬੰਚੀਐ ਡਰ ਗਿਆ ਨ ਨਰਕ ਨਵਾਸ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸਵਰਗ ਦਾ ਲਾਲਚ ਨਹੀਂ ਤੇ ਨਰਕਾਂ ਦਾ ਡਰ ਨਹੀਂ ਜਿਹ ਹੂਰਾ ਦੇ ਲਾਲਚ ਤੇ ਸ਼ਰਾਬ ਦੇ ਪਿਆਲਿਆਂ ਬਦਲੀ ਤੇਰੇ ਕੋਲੇ ਆਏ ਫਿਰ ਕਾਹਦੇ ਸਿੱਖ ਹੋਏ ਅਸੀਂ ਇੱਥੇ ਤਾਂ ਮੌਤ ਵੀ ਨੱਚਦੀ ਹੋਵੇ ਖਾਲਸਾ ਤੇਰੇ ਦਰ ਤੇ ਬੈਠਾ ਏ ਪਿਆਰ ਹੈ ਗੁਰੂ ਦਾ ਸਿੱਖ ਨਾ ਤਾਂ ਲਾਲਚ ਮਾਰਾ ਗੁਰੂ ਪਿੱਛੇ ਤੁਰਦਾ ਤੇ ਨਾ ਕਿਸੇ ਡਰ ਮਾਰਾ ਗੁਰੂ ਦੇ ਪਿੱਛੇ ਤੁਰਦਾ ਇੱਕ ਸ਼ਹੀਦ ਦੇ ਜੀਵਨ ਦੇ ਵਿੱਚ ਬੜੀਆਂ ਕਠਿਨਾਈਆਂ ਆਉਂਦੀਆਂ ਇਹ ਵੀ ਉਹਦੀ ਜ਼ਿੰਦਗੀ ਚ ਲਿਆਂਦਾ ਜਾਂਦਾ ਕਿਤੇ ਉਹਨੂੰ ਲਾਲਚ ਦਿੱਤਾ ਜਾਂਦਾ ਕਿਤੇ ਉਹਨੂੰ ਡਰਾਇਆ ਜਾਂਦਾ ਔਰ ਇਹ ਦੋ ਹੀ ਕਮਜ਼ੋਰੀਆਂ ਰਹੀਆਂ ਧਰਮ ਦੀ ਦੁਨੀਆ ਚ ਇਹ ਇਸ ਕਮਜ਼ੋਰੀ ਕਰਕੇ ਲੁੱਟਿਆ ਵੀ ਗਿਆ ਬੰਦੇ ਤੈਨੂੰ ਸਵਰਗ ਲੈ ਦੇਾਂਗੇ ਤੈਨੂੰ ਉਹ ਲੈ ਦੇਾਂਗੇ ਤੇਰੇ ਨਾਲ ਆਏ ਹੋਏਗਾ ਬੜੀ ਲੁੱਟ ਹੋਈ ਜਾਂ ਡਰਾਇਆ ਗਿਆ ਉੱਥੇ ਕੜਾਏ ਤਪ ਰਹੇ ਨੇ ਉੱਥੇ ਤੇਰੇ ਨਾਲ ਫਲਾਨੀ ਸਜ਼ਾ ਹੋਏਗੀ ਉੱਥੇ ਤੇਰੇ ਨਾਲ ਇਹ ਹੋਏਗਾ ਪਰ ਭਗਤ ਨੂੰ ਤੇ ਨਹੀਂ ਨਾ ਡਰ ਬਾਬੇ ਨਾਮ ਜੈਬ ਦੀ ਦਾ ਸ਼ਬਦ ਮੈਨੂੰ ਬੜਾ ਪਿਆਰਾ ਲੱਗਦਾ ਉਹ ਕਹਿੰਦੇ ਨੇ ਜੋ ਰਾਜ ਦੇਹ ਤੱਕੜ ਵੜਾਈ ਜੇ ਤੂੰ ਰਾਜਾ ਬਣਾ ਦੇਗਾ ਨਾ ਤਾਂ ਸਾਡੇ ਲਈ ਕੋਈ ਬਾਲੇ ਵੱਡੇ ਮਾਣ ਵਾਲੀ ਗੱਲ ਨਹੀਂ ਹੈ ਜੋ ਭੀਖ ਮਗਾਵੇਂ ਤਾਂ ਕਿਆ ਘਟ ਜਾਈ ਜੇ ਤੂੰ ਠੂਠਾ ਫੜ ਕੇ ਮੰਗਣ ਵੀ ਲਾ ਦੇ ਤਾਂ ਵੀ ਸਾਨੂੰ ਫਰਕ ਨਹੀਂ ਤੇਰੇ ਨਾਲ ਸਾਝ ਬਣੀ ਰਹੀ ਸਾਡੀ ਇੰਨਾ ਉੱਚਾ ਜੀਵਨ ਜੇ ਸੁੱਖ ਦੇ ਤਾਂ ਤੁਝੇ ਆਰਾਧੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੇ ਸੁੱਖਾਂ 'ਚ ਤੈਨੂੰ ਯਾਦ ਕਰਦੇ ਆ ਤੇਰੇ ਕੋਲੇ ਸ਼ੁਕਰਾਨਾ ਕਰਨ ਆਉਂਦੇ ਆ ਤਾਂ ਇਹ ਨਹੀਂ ਵੀ ਦੁੱਖਾਂ 'ਚ ਤੇਰੇ ਨਾਲ ਕੋਈ ਸ਼ਿਕਵਾ ਆਇਆ ਨਹੀਂ ਦੁੱਖ ਵੀ ਤੁਜੇ ਤੇ ਆਈ ਦੁੱਖ ਵਿੱਚ ਵੀ ਚੌਂਕੜਾ ਮਾਰ ਕੇ ਤੇਰਾ ਸਿੱਖ ਤੈਨੂੰ ਯਾਦ ਕਰਦਾ ਹੈ ਕੋਈ ਲਾਲਚ ਤੇ ਨਹੀਂ ਗੱਲ ਖੜੀ ਹੋਈ ਕਿਸੇ ਡਰ ਤੇ ਨਹੀਂ ਖਲੋਤੀ ਹੋਈ ਕਮਣ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੂ ਇਰਾਦੇ ਅਕਾਲ ਪੁਰਖ ਵਾਹਿਗੁਰੂ ਅਸੀਂ ਕਿਸੇ ਡਰ ਤੇ ਲਾਲਚ ਕਰਕੇ ਤੇਰੇ ਕੋਲੇ ਨਹੀਂ ਆਉਂਦੇ ਆ ਪਿੱਛੇ ਇੱਕ ਸੌਣ ਨੂੰ ਭਾਈ ਤਾ